Good morning, dear students. So, yes, yesterday we have started our first poem that was Prayer of the Words, which is written by an anonymous writer. Anonymous means the writer which is not known. Alright, so for today we are going to learn different figures of speech. Now, figures of speech are really important in your 12th standard because you are gonna get question in your final examinations on figure of speech. So that's why you should be aware about which figure of speech is used in which and how you can identify each and every figure of speech. All right, so let's get started. Okay, so figure of speech, first of all let us have its brief introduction. A figure of speech is a slightly different from ordinary form of expression. Its purpose is to produce greater effect than that of an ordinary or simple language. Figure of speech ਕੀ ਰਾਜੇ ਕਹਿੰਦੇ ਜਦੋਂ ਆਪਾਂ ਭਾਸ਼ਾ ਦੇ ਵਿੱਚ ਇੱਕ ਚੰਗੀ ਤਰੀਕੇ ਨਾਲ ਗ੍ਰੇਟਰ ਇਫੈਕਟ ਸ਼ੋ ਕਰਨਾ ਹੋਵੇ ਉਦੋਂ ਆਪਾਂ ਯੂਜ਼ ਕਰਦੇ ਹਾਂ ਫਿਗਰ ਆਫ ਸਪੀਚ। ਜਿਵੇਂ ਪੰਜਾਬੀ ਦੇ ਵਿੱਚ ਆਪਾਂ ਯੂਜ਼ ਕਰਦੇ ਹੁੰਦੇ ਹਾਂ ਵਿਅੰਗ, ਹੈ ਨਾ, ਆਪਾਂ ਵਿਅੰਗ ਯੂਜ਼ ਕਰਦੇ ਹਾਂ। ਵਿਅੰਗਮਈ ਜਿਹੜੀ ਭਾਸ਼ਾ ਹੈਗੀ ਲੈਂਗੁਏਜ ਆਪਾਂ ਉਹ ਯੂਜ਼ ਕਰਦੇ ਹਾਂ ਕਿਸੇ ਗੱਲ ਨੂੰ ਕਹਿਣ ਦੇ ਲਈ। ਉਸੇ ਤਰ੍ਹਾਂ ਆਪਾਂ ਇੰਗਲਿਸ਼ ਦੇ ਵਿੱਚ ਕੀ ਯੂਜ਼ ਕਰਦੇ ਹਾਂ, ਫਿਗਰਸ ਆਫ ਸਪੀਚ। ਆਲਰਾਈਟ, ਚਲੋ ਹੁਣ ਆਪਾਂ ਦੇਖਦੇ ਹਾਂ ਕਿਹੜੇ ਕਿਹੜੇ ਆ। ਸਿਮਲੀ, ਮੈਟਾਫੋਰ, ਪਰਸੋਨੀਫਿਕੇਸ਼ਨ, ਅਲਿਟਰੇਸ਼ਨ, ਇਮੇਜਰੀ, ਇਹ ਕੀ ਨੇ ਕੁਝ ਫਿਗਰ ਆਫ ਸਪੀਚ, ਕੁਝ ਕੀ ਨੇ ਡਿਫਰੈਂਟ ਫਿਗਰ ਆਫ ਸਪੀਚ ਨੇ। ਓਕੇ, ਚਲੋ ਆਪਾਂ ਫਸਟ ਤੋਂ ਸਟਾਰਟ ਕਰਦੇ ਹਾਂ। ਫਸਟ ਹੈ ਆਪਣੇ ਕੋਲ ਸਿਮਲੀ। ਸਿਮਲੀ ਕੀ ਹੁੰਦੀ ਹੈ ਰਾਜੇ? ਇਨ ਅ ਸਿਮਲੀ ਅ ਕੰਪੈਰੀਜ਼ਨ ਇਜ਼ ਮੇਡ ਬਿਟਵੀਨ ਟੂ ਡਿਫਰੈਂਟ ਆਬਜੈਕਟ। ਕਹਿੰਦੇ ਸਿਮਲੀ ਦੇ ਵਿੱਚ ਦੋ ਵੱਖ-ਵੱਖ ਚੀਜ਼ਾਂ ਦੇ ਵਿੱਚ ਕੰਪੈਰੀਜ਼ਨ ਕੀਤਾ ਜਾਂਦਾ ਵਾ। ਦੇ ਹੈਵ ਵਨ ਪੁਆਇੰਟ ਇਨ ਕਾਮਨ, ਉਹਨਾਂ ਵਿੱਚ ਇੱਕ ਚੀਜ਼ ਕਾਮਨ ਹੁੰਦੀ ਆ। ਦੋ ਅਲੱਗ-ਅਲੱਗ ਆਬਜੈਕਟ ਹੋ ਗਏ, ਉਹਨਾਂ ਦੇ ਵਿੱਚ ਕੰਪੈਰੀਜ਼ਨ ਕਰਨਾ ਜਿਨ੍ਹਾਂ ਵਿੱਚ ਇੱਕ ਚੀਜ਼ ਇੱਕੋ ਜਿਹੀ ਹੋਊਗੀ। ਇਟ ਇਜ਼ ਯੂਜ਼ਲੀ ਇੰਟਰੋਡਿਊਸਡ ਬਾਈ ਸੱਚ ਵਰਡਸ ਐਜ਼ ਲਾਈਕ, ਐਜ਼, ਔਰ ਸੋ। ਇਸ ਤੋਂ ਇਲਾਵਾ ਸਿਮਲੀ ਦੀ ਆਪਾਂ ਪਹਿਚਾਣ ਕਿਵੇਂ ਕਰ ਸਕਦੇ ਹਾਂ? ਇਹਦੇ ਵਿੱਚ ਕਹਿੰਦੇ ਇਹ ਸ਼ਬਦ ਯੂਜ਼ ਹੁੰਦੇ ਆ ਜਿਵੇਂ ਐਜ਼, ਲਾਈਕ ਇਹ ਲਿਖਿਆ ਹੋਊਗਾ ਸੈਂਟੈਂਸ ਵਿੱਚ, ਜਾਂ ਫਿਰ ਲਿਖਿਆ ਹੋਊਗਾ ਐਜ਼, ਜਾਂ ਫਿਰ ਲਿਖਿਆ ਹੋਊਗਾ ਰਾਜੇ ਸੋ। ਸੋ ਇਹ ਤਿੰਨ ਵਰਡ ਆ ਜਿਹੜੇ ਕਿ ਸਿਮਲੀ ਦੇ ਵਿੱਚ ਯੂਜ਼ ਕੀਤੇ ਜਾਂਦੇ ਆ। ਐਂਡ ਬਾਈ ਆਈਡੈਂਟੀਫਾਈਂਗ ਐਜ਼, ਲਾਈਕ, ਐਜ਼, ਔਰ ਸੋ ਯੂ ਕੈਨ ਈਜ਼ਲੀ ਆਈਡੈਂਟੀਫਾਈ ਦੈਟ the sentence or the words which are used in the sentence are simile. Alright, so ਇਹਦੀ ਇੱਕ ਐਗਜ਼ਾਮਪਲ ਦੇਖਦੇ ਹਾਂ। ਫਸਟ ਦੇਖਦੇ ਹਾਂ, oh my love is like a red red rose। ਹੁਣ ਦੇਖੋ, oh my love is like a red red rose, ਜਿਹੜਾ like ਆ ਕੀ ਆ ਗਿਆ ਰਾਜੇ ਇਹਦੇ ਵਿੱਚ ਇੱਕ ਤਰੀਕੇ ਦਾ ਸਿਮਲੀ ਕਿ ਕਿੱਦਾਂ ਦਾ ਰੈਡ ਆ, ਜਿਵੇਂ ਕਿ ਰੈਡ ਰੋਜ਼ ਆ। ਸੈਕਿੰਡ ਦੇਖੋ, ਹੀ ਇਜ਼ ਐਜ਼ ਬਰੇਵ ਐਜ਼ ਅ ਲਾਇਨ। ਹੁਣ ਐਜ਼ ਬਰੇਵ ਕਿੰਨਾ ਬਰੇਵ ਆ ਉਹ, ਕਿੰਨਾ ਬਹਾਦਰ ਆ। ਐਜ਼ ਅ ਲਾਇਨ, ਲਾਇਨ ਕੀ ਹੁੰਦਾ? ਸ਼ੇਰ। ਦੇਖੋ ਦੋ ਆਬਜੈਕਟ ਹੋ ਗਏ, ਇੱਕ ਕੀ ਹੋ ਗਿਆ ਹੀ ਪਰਸਨ, ਇੱਕ ਕੀ ਹੋ ਗਿਆ ਲਾਇਨ ਐਨੀਮਲ। ਠੀਕ ਹੈ, ਦੋ ਡਿਫਰੈਂਟ ਆਬਜੈਕਟ ਹੋਵੇ, ਇੱਕ ਪਾਸੇ ਕੀ ਹੋ ਗਿਆ ਪਰਸਨ ਹੋ ਗਿਆ, ਇੱਕ ਪਾਸੇ ਕੀ ਹੋ ਗਿਆ ਐਨੀਮਲ ਲਾਇਨ ਹੋ ਗਿਆ। ਦੋ ਡਿਫਰੈਂਟ ਆਬਜੈਕਟ ਹੋ ਗਏ ਪਰ ਦੋਵਾਂ ਦੇ ਵਿੱਚ ਆ ਦੇਖੋ ਦੇ ਹੈਵ ਵਨ ਪੁਆਇੰਟ ਇਨ ਕਾਮਨ, ਪਰ ਦੋਵਾਂ ਵਿੱਚ ਇੱਕ ਪੁਆਇੰਟ ਕਾਮਨ ਹੋਊਗਾ। ਕੀ ਪੁਆਇੰਟ ਕਾਮਨ ਆ? ਦੇਖੋ ਹੀ ਇਜ਼ ਐਜ਼ ਬਰੇਵ ਐਜ਼ ਲਾਇਨ। ਬਰੇਵ ਕੀ ਕਾਮਨ ਵਰਡ ਆ ਦੋਵਾਂ ਦੇ ਵਿੱਚ, ਕਿਉਂਕਿ ਲਾਇਨ ਇਜ਼ ਆਲਸੋ ਬਰੇਵ ਤੇ ਇੱਥੇ ਜਿਹੜੇ ਵਿਅਕਤੀ ਦੀ ਗੱਲ ਕਰ ਰਹੇ ਆ ਹੀ ਇਜ਼ ਆਲਸੋ ਬਰੇਵ। ਸੋ ਦੋ ਡਿਫਰੈਂਟ ਆਬਜੈਕਟ ਆ। ਕੀ ਆਬਜੈਕਟ ਆ ਉਹ? ਇੱਕ ਇਹਦੇ ਵਿੱਚ ਪਰਸਨ ਆ, ਇੱਕ ਇਹਦੇ ਵਿੱਚ ਐਨੀਮਲ ਆ। ਡਿਫਰੈਂਟ ਆਬਜੈਕਟ ਆ, ਉਹਦੇ ਵਿੱਚ ਕਾਮਨ ਕੀ ਆ? ਬਰੇਵਰੀ। ਠੀਕ ਹੈ, ਜਿਹੜਾ ਬਹਾਦਰ ਆਪਾਂ ਕਹਿ ਦਿੰਦੇ ਹਾਂ ਉਹ ਕੀ ਆ? ਕਾਮਨ ਆ। ਇਸ ਤੋਂ ਇਲਾਵਾ ਇਹਦੇ ਜਿਹੜਾ ਸੈਕਿੰਡ ਸੈਂਟੈਂਸ ਉਹਦੇ ਵਿੱਚ ਕੀ ਯੂਜ਼ ਕੀਤਾ? ਐਜ਼ ਬਰੇਵ ਐਜ਼ ਅ ਲਾਇਨ। ਸੋ ਜਿੱਥੇ ਆਪਾਂ ਦੇਖਿਆ ਵੀ ਜਿੱਥੇ ਐਜ਼, ਲਾਈਕ, ਐਜ਼, ਔਰ ਸੋ ਇਹ ਵਰਡ ਯੂਜ਼ ਕੀਤੇ ਹੋਏ ਉਹਨੂੰ ਆਪਾਂ ਕੀ ਕਹਿ ਦਿੰਦੇ ਹਾਂ? ਸਿਮਲੀ। ਥਰਡ ਦੇਖੋ, ਆਈ ਵੰਡਰਡ ਲੋਨਲੀ ਐਜ਼ ਅ ਕਲਾਊਡ। ਵੰਡਰਡ ਲੋਨਲੀ ਕੀ ਹੁੰਦਾ? ਇਕੱਲਾ। ਕਿ ਮੈਂ ਇੱਦਾਂ ਫਿਰਦਾ ਰਿਹਾ ਜਿਵੇਂ ਕਿ ਇੱਕ ਕਲਾਊਡ ਬੱਦਲ ਦੇ ਜਿਵੇਂ ਇੱਕ ਕਲਾਊਡ ਆਸਮਾਨ ਦੇ ਵਿੱਚ ਫਿਰਦਾ ਹੁੰਦਾ ਹੈ ਨਾ। ਹੁਣ ਐਜ਼ ਏ ਕਲਾਊਡ ਇਹ ਕੀ ਹੋ ਗਈ ਰਾਜੇ? ਸਿਮਲੀ। ਲੋਨਲੀ, ਠੀਕ ਹੈ, ਆਏ ਕੀ ਹੋ ਗਿਆ? ਪਰਸਨ। ਕਲੀਅਰ। ਕਲਾਊਡ ਕੀ ਹੋ ਗਿਆ? ਕੋਈ ਚੀਜ਼ ਹੈ ਨਾ, ਬੱਦਲ ਹੋ ਗਿਆ। ਦੋ ਡਿਫਰੈਂਟ ਆਬਜੈਕਟ ਆ, ਸੇਮ ਕੀ ਆ? ਲੋਨਲੀ ਔਰ ਵੰਡਰਿੰਗ, ਕਿ ਦੋਵੇਂ ਘੁੰਮਦੇ ਆ। ਬੱਦਲ ਆਸਮਾਨ ਦੇ ਵਿੱਚ ਘੁੰਮਦੇ, ਉਹ ਕਹਿੰਦਾ ਮੈਂ ਕੀ ਇੱਦਾਂ ਘੁੰਮਦਾ ਰਿਹਾ ਜਿਵੇਂ ਇੱਕ ਬੱਦਲ ਆਸਮਾਨ ਦੇ ਵਿੱਚ ਘੁੰਮਦਾ ਰਹਿੰਦਾ। ਸੋ ਇਹ ਕੀ ਹੋ ਗਈ? ਸਿਮਲੀ। ਨੈਕਸਟ ਦੇਖੋ, ਹੀ ਡਰਿੰਕਸ ਲਾਈਕ ਅ ਫਿਸ਼, ਕਿ ਉਹ ਕਿੱਦਾਂ ਪੀਂਦਾ ਵਾ? ਹੀ ਡਰਿੰਕਸ ਕਿੱਦਾਂ ਪਾਣੀ ਪੀਂਦਾ ਵਾ ਉਹ? ਜਿਵੇਂ ਇੱਕ ਫਿਸ਼ ਪੀਂਦੀ ਆ। ਆਲਰਾਈਟ, ਸੋ ਜਿਹਦੇ ਵਿੱਚ ਕੀ ਆ ਕਹਿੰਦੇ ਦੋ ਵੱਖ-ਵੱਖ ਆਬਜੈਕਟ ਦੇ ਵਿੱਚ ਕੰਪੈਰੀਜ਼ਨ ਕੀਤਾ ਜਾਂਦਾ ਵਾ ਪਰ ਉਹਨਾਂ ਵਿੱਚ ਇੱਕ ਪੁਆਇੰਟ ਸੇਮ ਹੁੰਦਾ ਵਾ। ਅਤੇ ਇਸ ਤੋਂ ਇਲਾਵਾ ਸਿਮਲੀ ਦੇ ਵਿੱਚ ਆਪਾਂ ਸ਼ਬਦ ਯੂਜ਼ ਕਰਦੇ ਹਾਂ ਐਜ਼, ਲਾਈਕ, ਐਜ਼, ਔਰ ਸੋ, ਉਹਨੂੰ ਆਪਾਂ ਕੀ ਕਹਿ ਦਿੰਦੇ ਹਾਂ? ਸਿਮਲੀ। ਨੈਕਸਟ ਦੇਖਦੇ ਹਾਂ ਬੱਚੇ ਆਪਾਂ figure of speech number 2, that is metaphor. Now what do we mean by metaphor? Now let us read. It is a figure of speech in which two unlike objects are compared. Unlike ਕੀ ਹੋ ਗਏ? different। ਕਹਿੰਦੇ ਇਹ ਉਹ figure of speech ਆ ਜਿਹਦੇ ਵਿੱਚ ਦੋ ਅਲੱਗ-ਅਲੱਗ object ਨੂੰ compare ਕੀਤਾ ਜਾਂਦਾ। A metaphor is an implied simile. ਇਹ ਕੀ ਹੈ? ਇੱਕ ਤਰੀਕੇ ਦੀ implied simile ਆ। When we say he fights like a lion, we use simile। ਕਹਿੰਦੇ ਜਦੋਂ ਆਪਾਂ ਕਹਿੰਦੇ ਹਾਂ, ਐਗਜ਼ਾਮਪਲ ਦਿੰਦੇ ਆ, ਕਹਿੰਦੇ ਜਦੋਂ ਆਪਾਂ ਕਹਿੰਦੇ ਹਾਂ he fights like a lion, ਕਿ ਉਹ ਸ਼ੇਰ ਦੀ ਤਰ੍ਹਾਂ ਲੜਿਆ, ਆਪਾਂ ਯੂਜ਼ ਕਰ ਰਹੇ ਹਾਂ simile ਕਿਉਂਕਿ ਇਹ 'ਚ ਵਰਡ ਕੀ ਆ ਗਿਆ? like a lion, ਹੈ ਨਾ।
दूसरा देखो, बट वैन वी से, पर कहते जो आप कहने ही वॉज अ लायन इन द फाइट, कि वो एक शेर सी इस लड़ाई के विच। वी यूज़ अ मैटाफर, मतलब कि इत्थे आपां लाइक वर्ड यूज़ नहीं करते, इत्थे आपां सीधा ही परसन नूं की कर देने उहदे नाल लिंक कर देने, जिमें ही वॉज अ लायन इन दी फाइट, इत्थे आपां की यूज़ किया वा मैटाफर। हुण देखो फर्स्ट एदी एग्जाम्पल, द कैमल इज़ द शिप ऑफ द डेजर्ट। आए तो नहीं कहा ना, द कैमल इज़ लाइक अ शिप ऑफ द डेजर्ट, की कहते हैं कि जो कैमल आ जो ऊँट आ वो की है राजे कादा जहाज़ आ मारूथल का। हुण जहाज़ की असल दे विच तां समुंदर दे विच हुंदा, पर इन्हां ने इत्थे किहदा किहा वा मारूथल का। सो कैमल नूं किहदी तरह यूज़ किया गया, एज ए शिप की तरह यूज़ किया, पर इत्थे वर्ड नहीं ना यूज़ किया, ना एज यूज़ किया ना लाइक यूज़ किया। सो एक ही हो गया एक मैटाफर। फिर देखो, लाइफ इज़ अ ड्रीम, द न्यूज़ यू ब्रिंग इज़ अ डैगर टू माई हार्ट। नाउ लाइफ इज़ अ ड्रीम, जिंदगी की है कहते एक सुपना है, सीधा ही हो गया है ना। द न्यूज़ यू ब्रिंग इज़ अ डैगर टू माई हार्ट, डैगर डैगर की हुंदा राजे, कोई चाकू ਖਵਾਉਣਾ, ठीक है किसी के हार्ट दे विच। कहते की है जी तुसीं मैनूं न्यूज़ सुनाई है वो इदां की जिवें मेरे दिल विच किसी ने चाकू खवो दिता होवे, ठीक है। सो मैटाफर की है जदों आपां चीज़ नूं एज इट इज़ यूज़ करते हैं, उहदे विच ना आपां उहदे विच एज लाइक एज सच और एज वर्ड यूज़ नहीं करते, आपां एज इट इज़ यूज़ कर, जिवें कैमल की है शिप आ, लाइफ की है कहते एक ड्रीम आ सुपना है ना, तो लव इज़ द स्पाइस ऑफ लाइफ आ, जिवें आ गया द न्यूज़ यू ब्रिंग इज़ अ डैगर। हुण सीधे डायरैक्ट ऑब्जैक्ट यूज़ किए उन्होंने है ना, आए तो नहीं अलग अलग किया भी एज लाइक जस्ट। सो एक ही हो गया मैटाफर। नैक्सट देखते हैं आप, थर्ड है एलिट्रेशन। एलिट्रेशन की है, दिस फिगर ऑफ स्पीच कंसिस्ट इन द रेपिटेशन ऑफ सेम लैटर और सिलेबल। हुण सेम लैटर, लैटर की हुंदा वा शब्द, तो सिलेबल की हुंदा वा शब्द। सिलेबल आप कह दें अलग अलग शब्दों को। एट द बिगनिंग ऑफ 2 और मोर वर्ड्स, कहते 2 या 2 तो वध अगर शब्द आ किसी सेंटेंस दे विच, अगर उन्होंने शब्द वो जो शब्द शुरू होंगे उन्होंने मूहरे इक्को अखर आता बार बार रिपीट हो रहा, तो उन्होंने आप कहने एलिट्रेशन। एग्जाम्पल, फुल फैथम 5 थाई फादर लाइज, ठीक है। हुण देखो ये मैं एफ नू अंडरलाइन किया होया वा सारे सेंटेंस, पहले सेंटेंस विच पहला है फुल एफ, सैकेंड है फैथम एफ, थर्ड है 5 एफ, फिर दाए, फिर की आ गया फादर लाइज, फादर दे विच फिर एफ। सो जिहड़ा एफ वो 4 बार रिपीट हो रहा, एक ही हो गया एलिट्रेशन। एलिट्रेशन की आ, एक अखर की बार बार रैपीटेशन 2 या 2 तो वध शब्दों के मूहरे, उन्होंने आप कह दें एलिट्रेशन। सैकेंड देखो, A strong man struggling with storms of fate, strong आ गया एस है ना, struggling भी एस, storms भी एस, सो ये भी क्या हो गया एलिट्रेशन। थर्ड देखो, alone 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 all alone, ठीक है, ये ए रेपिटेशन। फिर देखो, sing a song of sixpence, एस बार बार रिपीट हो रहा है। फिर देखो, how high his highness holds his haughty head, ये भी किया गया राजे अपने को एच बार बार रिपीट हो रहा। सो कहते जोड़ा सिलेबल जोड़ा अखर बार बार रिपीट हो रहा हो हरेक शब्द के मूहरे, चाहे सेंटेंस है एक आ, वो सेंटेंस के अपने को 5 वर्ड्स आ, ठीक है। वो 5 वर्ड्स जो शुरू होंगे उन्होंने पहला वाला जो एल्फाबैट आ, कहते अगर वो सेम रिपीट हो रहा तो उन्होंने आप की कह देंगे एलिट्रेशन। नैक्सट करते हैं थर्ड, फोर्थ, यस, फोर्थ इज़ इमेजरी। इमेजरी इज़ बेसिकली फ्रॉम इमेजिनेशन, इमेजिनेशन तो बनया इमेजरी। देखते हैं ये की है, इमेजरी स्टैंड्स फॉर मैंटल पिक्चर दैट आर क्रिएटिड इन आर माइंड। कहते इमेजरी कादे लई आ कि जिहड़ियां आपां आपदे दिमाग विच पिक्चर्स नूं फोटोज़ नूं क्रिएट करते हैं बाय पोएटिक लैंगुएज। किहड़ी लैंगुएज के जरिए, जदों आपां कहंदे कोई पोएटिक भाषा आप यूज़ करते हैं, आप कोई कविता लिखते हैं, ठीक है, कविता लिखते लिखते आप चीज़ों इमेजिन करते हैं, उन्होंने आप की कह दें हुंदे आ इमेजरी। जिहड़ियां चीज़ां तुसीं माइंड दे विच इमेजिन कर रहे हो, फोटोग्राफ्स नूं इमेजिन कर रहे हो, ठीक है, पिक्चर्स नूं इमेजिन कर रहे हो, कोई पोइट्री पढ़ के उन्होंने आप की कह दें राजे इमेजरी। इमेजेस आर द लैंगुएज विद विच द पोइट एक्सप्रैसेस द ट्रूथ्स ऑफ हार्ट एंड वी टू क्रिएट इमेजेस एज विवरली एज होली एज वी कैन। कहते इमेजेस ही की वो भाषा गी जिहदे द्वारा एक कवि कविता लिखदा वा ते आपदे दिल दे हाव भाव नूं उहदे विच दर्शाउंदा वा। देखो एग्जाम्पल, इमेजरी इज़ ऑफ डिफरेंट काइंड्स। इमेजरी दी अलग अलग काइंड्स दित्तियां ने इन्होंने, किहड़ियां ने, ऑडिटरी, ऑडिटरी हुंदा वा हीयरिंग मतलब सुनना, सैकेंड है विजुअल मतलब कि देखना, थर्ड है टैक्टाइल मतलब टच, फोर्थ है ऑल्फैक्टरी मतलब स्मैल करना, फिर है गुस्टैटरी मतलब कि टेस्ट करना,
ਨੈਕਸਟ ਹੈ ਕਾਈਨੈਸਟਿਕ। ਕਾਈਨੈਸਟਿਕ ਹੁੰਦਾ ਵਾ ਸੈਂਸੇਸ਼ਨ ਆਫ ਮੂਵਮੈਂਟ। ਕਾਈਨੈਸਟਿਕ ਕੀ ਆ ਰਾਜੇ, ਜਦੋਂ ਤੁਹਾਨੂੰ ਲੱਗੇ ਵੀ ਕੁਛ ਮੂਵਮੈਂਟ ਹੋ ਰਹੀ ਆ ਮੈਂਟਲੀ ਲੈਵਲ 'ਤੇ, ਉਹਨੂੰ ਆਪਾਂ ਕਹਿ ਦਿੰਦੇ ਹਾਂ ਕਾਈਨੈਸਟਿਕ। ਸੋ ਇਹ ਕੀ ਆ 6 ਟਾਈਪ ਇਹਨੇ ਦਿੱਤੀਆਂ ਨੇ ਕਾਹਦੀਆਂ, ਇਮੇਜਰੀ ਦੀਆਂ। ਹੁਣ ਇੱਕ ਐਗਜ਼ਾਮਪਲ ਦੇਖਦੇ ਹਾਂ। ਆ ਬਲੂ ਫਰੋਕਡ ਵਿਮੈਨ ਇਜ਼ ਆ ਵਿਜ਼ੂਅਲ ਇਮੇਜਰੀ। ਕਹਿੰਦੇ ਅਗਰ ਆਪਾਂ ਕਵਿਤਾ ਲਿਖ ਰਹੇ ਹਾਂ, ਕਵਿਤਾ ਆਪਾਂ ਪੜ੍ਹ ਰਹੇ ਹਾਂ ਜਿਹਦੇ ਵਿੱਚ ਆਇਆ ਆ ਬਲੂ ਫਰੋਕਡ ਵਿਮੈਨ, ਤਾਂ ਤੁਹਾਡੇ ਦਿਮਾਗ ਵਿੱਚ ਕੀ ਤਸਵੀਰ ਬਣਦੀ ਹੈ ਕਿ ਇੱਕ ਵਿਮੈਨ ਆ ਜਿਹਨੇ ਬਲੂ ਕਲਰ ਦੀ ਕੀ ਪਾਈ ਹੋਈ ਆ, ਫਰੋਕ ਪਾਈ ਹੋਈ ਆ। ਸੋ ਇਹ ਕੀ ਹੋਗੀ ਤੁਹਾਡੀ ਵਿਜ਼ੂਅਲ ਇਮੇਜਰੀ। ਸੈਕਿੰਡ ਐਗਜ਼ਾਮਪਲ ਦੇਖੋ, ਥਰੋਇੰਗ ਵਰਡਸ ਐਟ ਮੀ ਲਾਈਕ ਪੋਟਸ ਐਂਡ ਪੈਨਸ ਇਜ਼ ਅ ਸਾਊਂਡ ਇਮੇਜਰੀ। ਕਹਿੰਦੇ ਕੋਈ ਪੋਇਮ ਆ, ਉਹਦੇ ਵਿੱਚ ਲਾਈਨਸ ਕੀ ਆ, ਥਰੋਇੰਗ ਵਰਡਸ ਐਟ ਮੀ ਲਾਈਕ ਪੋਟਸ ਐਂਡ ਪੈਨਸ, ਇਹ ਲਾਈਨ ਆ। ਇਹਨੂੰ ਪੜ੍ਹ ਕੇ ਆਪਾਂ ਨੂੰ ਕੀ ਲੱਗਦਾ ਕਿ ਉਹ ਮੇਰੇ ਤੇ ਇੱਦਾਂ ਸ਼ਬਦ ਸਿੱਟ ਰਿਹਾ ਵਾ ਜਿਵੇਂ ਕਿ ਪੋਟਸ ਕੀ ਹੁੰਦੇ ਆ, ਗਮਲੇ, ਪੈਨਸ ਜਿਹਦੇ ਵਿੱਚ ਆਪਾਂ ਖਾਣਾ ਬਣਾਉਂਦੇ ਹਾਂ, ਪੋਟਸ ਐਂਡ ਪੈਨ। ਜਦੋਂ ਪੋਟਸ ਐਂਡ ਪੈਨ ਦੀ ਗੱਲ ਆ ਗਈ, ਠੀਕ ਹੈ, ਅਤੇ ਆਪਣੇ ਤੇ ਸਿੱਟ ਰਿਹਾ ਵਾ, ਥਰੋਇੰਗ ਹੁੰਦਾ ਸੁੱਟਣਾ, ਤਾਂ ਇਹਦਾ ਮਤਲਬ ਇਹ ਕੀ ਹੈ, ਇੱਕ ਸਾਊਂਡ ਇਮੇਜਰੀ, ਕਿ ਤੁਸੀਂ ਸਿੱਟ ਰਹੇ ਹੋ, ਮਤਲਬ ਤੁਹਾਨੂੰ ਉਹ ਆਵਾਜ਼ ਆ ਰਹੀ ਹੈ ਕਿ ਇੱਦਾਂ ਉਹ ਮੇਰੇ ਤੇ ਚਲਾ ਰਿਹਾ ਸੀ, ਇੱਦਾਂ ਮੇਰੇ ਨਾਲ ਸ਼ਬਦਾਂ ਨਾਲ ਬਹਿਸ ਕਰ ਰਿਹਾ ਸੀ ਜਿਵੇਂ ਮੇਰੇ ਉੱਪਰ ਪੋਟਸ ਐਂਡ ਪੈਨਸ ਉਹ ਥਰੋ ਕਰ ਰਿਹਾ ਹੋਵੇ, ਸਿੱਟ ਰਿਹਾ ਹੋਵੇ। ਮਤਲਬ ਕਿ ਜਦੋਂ ਉਹ ਡਿੱਗਣਗੇ ਆਵਾਜ਼ ਆਊਗੀ। ਸੋ ਇਹ ਕੀ ਆਈ ਹੈ ਰਾਜੇ, ਸਾਊਂਡ ਇਮੇਜਰੀ। ਸੋ ਇਹ ਕੀ ਹੈ ਤੁਹਾਡੀ ਇਮੇਜਰੀ। ਇਮੇਜਰੀ ਕੀ ਹੈ, ਜਦੋਂ ਕਹਿੰਦੇ ਆਪਾਂ ਮਾਈਂਡ ਦੇ ਵਿੱਚ ਪਿਕਚਰਸ ਨੂੰ ਕ੍ਰੀਏਟ ਕਰਦੇ ਹਾਂ, ਕੋਈ ਪੋਇਟਰੀ ਪੜ੍ਹ ਕੇ, ਪੋਇਟਰੀ ਦੀਆਂ ਲਾਈਨਸ ਪੜ੍ਹ ਕੇ, ਉਹਨੂੰ ਆਪਾਂ ਕੀ ਕਹਿ ਦਿੰਦੇ ਹਾਂ, ਇਮੇਜਰੀ। ਨੈਕਸਟ ਦੇਖੋ ਪਰਸੋਨੀਫਿਕੇਸ਼ਨ। ਪਰਸੋਨੀਫਿਕੇਸ਼ਨ ਪਰਸਨ ਤੋਂ ਬਣਿਆ, ਇਹ ਪਰਸਨ ਨਾਲ ਰਿਲੇਟਡ ਹੈ। ਦੇਖੋ, ਇਟ ਇਜ਼ ਅ ਫਿਗਰ ਆਫ ਸਪੀਚ ਇਨ ਵਿਚ ਇਨਐਨੀਮੇਟ ਹੁੰਦਾ ਵਾ ਲਾਈਫਲੈਸ ਥਿੰਗਸ। ਲਾਈਫਲੈਸ ਕੀ ਹੋ ਗਿਆ, ਆਪਣਾ ਘਰ ਹੋ ਗਿਆ, ਠੀਕ ਹੈ, ਸੜਕ ਹੋ ਗਈ, ਇਹ ਸਾਰੀਆਂ ਲਾਈਫਲੈਸ ਚੀਜ਼ਾਂ ਨੇ। ਮੇਜ਼ ਹੋ ਗਿਆ, ਟੇਬਲ ਹੋ ਗਿਆ, ਲਾਈਫਲੈਸ ਆਬਜੈਕਟ ਆ। Okay, it is a figure of speech in which an lifeless object or abstract ideas are spoken of if they are person or human beings having human qualities or actions. ਕਹਿੰਦੇ ਪਰਸੋਨੀਫਿਕੇਸ਼ਨ ਉਹ ਫਿਗਰ ਆਫ ਸਪੀਚ ਆ ਜਿਹਦੇ ਵਿੱਚ ਲਾਈਫਲੈਸ ਆਬਜੈਕਟ ਦੀ ਗੱਲ ਕੀਤੀ ਜਾਂਦੀ ਹੈ ਪਲੱਸ ਐਬਸਟਰੈਕਟ ਆਈਡੀਆ, ਮਤਲਬ ਓਨੈਸਟੀ, ਬਰੇਵਰੀ। ਹੁਣ ਓਨੈਸਟੀ ਨੂੰ ਆਪਾਂ ਦੇਖ ਨਹੀਂ ਸਕਦੇ, ਬਰੇਵਰੀ ਨੂੰ ਆਪਾਂ ਦੇਖ ਨਹੀਂ ਸਕਦੇ, ਠੀਕ ਹੈ। ਸੋ ਇਹ ਕੀ ਹੋ ਗਿਆ ਤੁਹਾਡੇ ਕੋਲ, ਇੱਕ ਤਰੀਕੇ ਦੇ ਐਬਸਟਰੈਕਟ ਆਈਡੀਆਜ਼। ਕਹਿੰਦੇ ਇਹਨਾਂ ਦੇ ਬਾਰੇ ਜਦੋਂ ਗੱਲ ਹੁੰਦੀ ਹੈ ਇਵੇਂ ਜਿਵੇਂ ਕਿ ਇਹ ਲੋਕ ਹੋਣ, ਠੀਕ ਹੈ। ਸੋ ਉਹਨੂੰ ਆਪਾਂ ਕੀ ਕਹਿ ਦਿੰਦੇ ਹਾਂ, ਪਰਸੋਨੀਫਿਕੇਸ਼ਨ। ਐਗਜ਼ਾਮਪਲ ਦੇਖਦੇ ਹਾਂ, ਉਹਦੇ ਥਰੂ ਤੁਹਾਨੂੰ ਸਮਝ ਆਊਗਾ। ਵਨ ਵਿਲੀਅਮ ਵਰਡਸਵਰਥ ਰਾਈਟ, ਕਹਿੰਦੇ ਵਿਲੀਅਮ ਵਰਡਸਵਰਥ ਨੇ ਇੱਕ ਪੋਇਮ ਦੇ ਵਿੱਚ ਲਿਖਿਆ, ਡੀਅਰ ਗॉड ਦ ਵੈਰੀ ਹਾਊਸਿਸ ਸੀਮਸ ਅਸਲੀਪ, ਕਿ ਜਿਹੜੇ ਇਹ ਘਰ ਆ ਇਹ ਮੈਨੂੰ ਸੁੱਤੇ ਜਾਪਦੇ ਆ। ਅਸਲੀਪ ਹੁੰਦਾ ਸੋਣਾ। ਹੁਣ ਦੇਖੋ ਉਹਨੇ ਇੱਥੇ ਲਿਖਤਾ ਦਾ ਵੈਰੀ ਹਾਊਸਿਸ ਸੀਮਸ ਅਸਲੀਪ, ਹੈ ਨਾ। ਹੁਣ ਹਾਊਸ ਤੁਹਾਨੂੰ ਲੱਗਦਾ ਕਦੇ ਸੌਂ ਸਕਦੇ, ਕਿਉਂਕਿ ਹਾਊਸ ਦਾ ਲਾਈਫਲੈਸ ਆਬਜੈਕਟ ਆ, ਪਰ ਇੱਥੇ ਹਾਊਸ ਨੂੰ ਉਹਨੇ ਕਿਹਦੇ ਨਾਲ ਜੋੜਤਾ, ਪਰਸਨ ਦੇ ਨਾਲ। ਸੋ ਇੱਥੇ ਕੀ ਕਰਤੀ ਉਹਨੇ, ਪਰਸੋਨੀਫਿਕੇਸ਼ਨ ਕਰਤੀ। ਹੀ ਪਰਸੋਨੀਫਾਈਜ਼ ਦੀ ਹਾਊਸਿਸ, ਕਿਉਂਕਿ ਉਹਨੇ ਹਾਊਸਿਸ ਨੂੰ ਐਜ਼ ਏ ਪਰਸਨ ਦੀ ਤਰ੍ਹਾਂ ਇੱਥੇ ਕੀ ਕੀਤਾ ਵਾ, ਰੈਪਰੀਜੈਂਟ ਕੀਤਾ ਵਾ। ਵੀ ਦੀ ਹਾਊਸਿਸ ਸੀਮਸ ਅਸਲੀਪ, ਕਿ ਹਾਊਸ ਇੱਦਾਂ ਲੱਗਦਾ ਜਿਵੇਂ ਸੁੱਤੇ ਪਏ ਹੋਣ। ਸੋ ਜਦੋਂ ਆਪਾਂ ਕਿਸੇ ਲਾਈਫਲੈਸ ਆਬਜੈਕਟ ਨੂੰ ਜਾਂ ਐਬਸਟਰੈਕਟ ਆਈਡੀਆ ਨੂੰ ਐਜ਼ ਏ ਲਿਵਿੰਗ ਪਰਸਨ ਦੇ ਤੌਰ 'ਤੇ ਯੂਜ਼ ਕਰੀਏ, ਉਹਨੂੰ ਆਪਾਂ ਕਹਿ ਦਿੰਦੇ ਹਾਂ ਪਰਸੋਨੀਫਿਕੇਸ਼ਨ। ਓਕੇ, ਨੈਕਸਟ ਕਰਦੇ ਹਾਂ ਆਪਾਂ ਰਾਈਮ। ਹੁਣ ਰਾਈਮ, ਇਟ ਇਜ਼ ਰੀਅਲੀ ਇੰਪੋਰਟੈਂਟ ਫਿਗਰ ਆਫ ਸਪੀਚ। ਰਾਈਮ ਕੀ ਹੈ ਰਾਜੇ, ਰਾਈਮ ਇਜ਼ ਅ ਵਰਡ, ਆਈ ਹੋਪ ਯੂ ਹੈਵ heard about it in your junior classes as well. Okay, rhyme is a word that has same sound or ends with same sound as another word. Rhyme ਕਹਿੰਦੇ ਉਹ ਸ਼ਬਦ, ਉਹ ਸਾਊਂਡ ਹੈ ਜਿਹਦੇ ਵਿੱਚ ਦੋ ਜਿਹੜੀਆਂ ਲਾਈਨਾਂ ਜਦੋਂ ਉਹਨਾਂ ਦਾ ਐਂਡ ਹੁੰਦਾ ਵਾ ਲਾਸਟ 'ਤੇ, ਤਾਂ ਉਹਨਾਂ ਦੀ ਸਾਊਂਡ ਸੇਮ ਹੁੰਦੀ ਆ। ਉਹਨੂੰ ਆਪਾਂ ਕੀ ਕਹਿ ਦਿੰਦੇ ਹਾਂ, ਰਾਈਮ। ਦਾ ਵਰਡ ਦੈਟ ਰਾਈਮਸ ਵਿਦ ਬਿਊਟੀ ਇਜ਼ ਡਿਊਟੀ। ਕਹਿੰਦੇ ਜਿਵੇਂ ਦੋ ਸ਼ਬਦ ਹੈ, ਇੱਕ ਹੈ ਬਿਊਟੀ, ਦੂਸਰਾ ਹੈ ਡਿਊਟੀ। ਹੁਣ ਦੇਖੋ ਬਿਊਟੀ, ਡਿਊਟੀ, ਬਿਊਟੀ, ਡਿਊਟੀ, ਦੋਵਾਂ ਦੀ ਸਾਊਂਡ ਸੇਮ ਆ ਰਹੀ ਆ। ਸੋ ਇਹ ਕੀ ਹੋ ਗਈ ਰਾਜੇ, ਰਾਈਮ। ਰਾਈਮ ਇਜ਼ ਦ ਯੂਜ਼ ਆਫ ਵਰਡ ਇਨ ਅ ਪੋਇਮ ਔਰ ਸੌਂਗ ਦੈਟ ਹੈਵ ਦ ਸੇਮ ਸਾਊਂਡ ਸਪੈਸ਼ਲੀ ਐਟ ਦੀ ਐਂਡ ਆਫ ਲਾਈਨਸ। ਨਾਈਟ ਰਾਈਮਸ ਵਿਦ ਸਾਈਟ। ਦੇਖੋ ਜਿਵੇਂ ਬਿਊਟੀ, ਡਿਊਟੀ ਸੀ, ਉਸੇ ਤਰ੍ਹਾਂ ਨਾਈਟ, ਸਾਈਟ। ਨਾਈਟ ਦਾ ਕੀ ਆ ਗਿਆ, ਸਾਈਟ। ਕੌਕ, ਲੌਕ, ਠੀਕ ਹੈ, ਕੌਕ, ਲੌਕ, ਕੁੱਕ, ਲੁੱਕ। ਇਹ ਕੀ ਹੋ ਗਏ ਸਾਰੇ ਰਾਈਮਿੰਗ ਵਰਡਸ ਜਿਨ੍ਹਾਂ ਦੀ ਸਾਊਂਡ ਕੀ ਹੁੰਦੀ ਹੈ ਬੱਚੇ, ਸੇਮ ਹੁੰਦੀ ਆ। ਹੁਣ ਆਪਾਂ ਬਹੁਤ ਇੰਪੋਰਟੈਂਟ ਚੀਜ਼ ਪੜ੍ਹਨੀ ਹੈ ਇਹਦੇ ਵਿੱਚ, ਦੈਟ ਇਜ਼ ਰਾਈਮ ਸਕੀਮ। ਯੂ ਸ਼ੁੱਡ ਨੋ ਵਾਟ ਡੂ ਵੀ ਮੀਨ ਬਾਈ ਰਾਈਮ ਸਕੀਮ। ਦੇਖੋ ਆਪਾਂ ਰੀਡ ਕਰਦੇ ਹਾਂ। ਓਕੇ, ਪਹਿਲਾਂ ਆਪਾਂ ਕੀ ਹੈ, ਇੱਕ ਇਹਨਾਂ ਨੇ ਪੋਇਮਸ ਦੀਆਂ ਦੋ ਲਾਈਨਾਂ ਦਿੱਤੀਆਂ ਨੇ, ਕਪਲੇਟ ਦਿੱਤਾ ਹੋਇਆ। ਕਪਲੇਟ ਕੀ ਹੁੰਦੀਆਂ ਨੇ, ਦੋ ਲਾਈਨਸ। ਦੇਖੋ, ਨੋ ਦੈਨ ਮਾਈ ਸੈਲਫ ਪ੍ਰੀਜ਼ਿਊਮ ਨਾਟ God to scan the proper study of mankind is man. ਹੁਣ scant and man, these are rhyming words. So एक ही होगी couplet. देखो, there are rhyming triplets, quatrains and so on. बच्चे ਜਿਹੜੀ poetry ਆ ਉਹਦੇ ਵਿੱਚ ਜਿਹੜੀ rhyming scheme use ਹੁੰਦੀ ਆ, A B A B A B B A triple A, ਠੀਕ ਹੈ, A A B B C C D D। ਇਹ ਕੀ ਅਲੱਗ ਤਰ੍ਹਾਂ ਦੀ rhyme scheme ਹੈ ਜਿਹੜੀਆਂ ਅਲੱਗ-ਅਲੱਗ poems ਦੇ ਵਿੱਚ ਕੀ ਹੁੰਦੀ ਹੈ, use ਹੁੰਦੀ ਹੈ।
ਬੇਸਿਕਲੀ ਜਿਹੜੀ ਪੋਇਮ ਆ ਉਹਨੂੰ ਆਪਾਂ 3 ਪਾਰਟਸ ਦੇ ਵਿੱਚ ਹਰੇਕ ਨੂੰ ਵੰਡ ਸਕਦੇ ਹਾਂ। ਕਿਹੜੇ ਆ? ਨੰਬਰ 1 ਹੈ ਕਪਲੇਟ। ਕਪਲੇਟ ਹੁੰਦੀ ਆ 2 ਲਾਈਨਸ ਪੋਇਟਰੀ ਦੀਆਂ। ਫਿਰ ਆ ਜਾਂਦੀ ਹੈ ਟ੍ਰਿਪਲੇਟ। ਟ੍ਰਿਪਲੇਟ ਹੁੰਦੀਆਂ ਨੇ 3 ਲਾਈਨਸ, ਜਿਹਦੇ ਵਿੱਚ ਰਾਈਮ ਸਕੀਮ ਕੀ ਹੋਊਗੀ? ਏ। ਫਿਰ ਕੀ ਆ ਗਿਆ ਆਪਣੇ ਕੋਲ 4th ਤੇ 3rd ਤੇ ਆ ਗਈ ਆਪਣੇ ਕੋਲ ਕੁਆਟਰੇਨ। ਕੁਆਟਰੇਨ ਹੋ ਗਈਆਂ ਪੋਇਮ ਦੀਆਂ 4 ਲਾਈਨਸ। ਆਲਰਾਈਟ, ਚਲੋ ਦੇਖਦੇ ਹਾਂ। हाँ जी, आ देखो आप पहला कपलेट की गल करते हैं, ठीक है। पोएम दे विच आई लिसनड motionless and still as I mounted up the hill, the music in my heart I bore long after it was heard no more। देखो ਹੁਣ ਜਿਹੜੀਆਂ ਪਹਿਲੀਆਂ 2 ਲਾਈਨਸ ਆ ਇਹ ਵੀ ਕਪਲੇਟ ਆ, ਤੇ ਜਿਹੜੀਆਂ ਲਾਸਟ 2 ਲਾਈਨਸ ਆ ਇਹ ਵੀ ਕਪਲੇਟ ਆ। ਕਿਉਂ? ਕਿਉਂਕਿ ਇਹਨਾਂ ਦੀ ਸਾਊਂਡ ਸੇਮ ਆ। ਸਟਿਲ ਐਂਡ ਹਿਲ ਸੇਮ ਸਾਊਂਡ ਹੈ ਨਾ, ਬੋਰ ਐਂਡ ਮੋਰ ਸੇਮ ਸਾਈਡ ਆ, सेम साउंड है सॉरी। हुण देखो जो स्टिल एंड हिल आ ये कि राइम स्कीम है ए। बोर एंड मोर सेम आ ये बी। सो एक ही हो गया कपलेट। पोइट्री दियाँ 2 लाइन्स ने जड़ियाँ स्टैंजा 2 लाइन्स तो उन्होंने कह दें आप कपलेट, जिहदे राइम स्कीम की होंगी है ए बी सी। नैक्सट देखते हैं। नैक्सट हुण आपां कर लिया कपलेट, हुण है ट्रिपलेट। ट्रिपलेट देखो 3 लाइन्स। ट्रिपलेट की पोइम्स दियाँ 3 लाइन्स होणगियां। When as in silks my Julia goes, then methinks how sweetly flows the liquefaction of her clothes। हाँ देखो goes, flows and clothes एक ही ने अपने कोल 3 वर्ड्स ने, राइमिंग वर्ड्स ने, goes, flows, clothes। ਤਿੰਨੇ ਇੱਕ ਦੂਸਰੇ ਨਾਲ ਲਿੰਕ ਹੋ ਰਹੇ ਨੇ। ਸੋ ਇਹਦੇ ਵਿੱਚ ਰਾਈਮ ਸਕੀਮ ਕੀ ਆ ਗਈ? A and A। ਸੋ ਪੋਇਮ ਦੀਆਂ 3 ਲਾਈਨਸ that is called triplet। So a stanza of a poem which consists of 3 lines is basically called a triplet and which can easily have the rhyme scheme of A and A। Next one is what is left? We have done couplet, triplet, and now quatrain is left। Now what do we mean by quatrain? Quatrain is basically 4 lines of a poem। There are rhyming triplets, all right। For example, चलो आप example एक बार check कर लेने हैं। There is a land of pure delight where saints immortal reign, infinite excludes the night and the pleasures banish pain। हुण देखो delight and night। delight की है पहली लाइन पोएम दी, ते night की है तीसरी लाइन। delight ते night आपस च लिंक हो रहा वा, है ना, राइमिंग वर्ड्स हो गए delight and night। तां करके आपां delight नूं भी A लिखता ते night नूं भी आपां A लिखता, क्योंकि एक दूसरे नाल लिंक हो रहा। सैकेंड है rain and pain। सैकेंड लाइन पोएम की की एंड हो रही है रेन ते 4th लाइन एंड हो रही है पेन ते। हुण रेन ते पेन इन्हां दे विच भी सिमिलर साउंड आ रही है राइमिंग वर्ड्स दी। इन्हां नूं आपां की लिखता बी ते बी। सो इहदी राइम स्कीम भी की बन गई राजे? 4 लाइन्स दी ए बी। सो एक ही हुंदी आ क्वाट्रेन। क्वाट्रेन इज बेसिकली a stanza of a poem which consists of 4 lines and which can easily have the rhyme scheme of A B or A B or A B C etc। इदां दी जिहड़ी इहदी राइम स्कीम अलग-अलग हो सकती है। पर अज तुसीं की करना वा, हुण जिहड़ा मैं तुहानूं करवाया वा अलग-अलग फिगर ऑफ स्पीच करवाया मैं तुहानूं, इहनूं तुसीं की करना वा राजे एक बार चंगी तरह रीड कर लिओ, ते कल आपां पोइट्री आ जिहड़ी ओहदा आपां स्टैंजा वाइज ਉਹਦੇ क्वेश्चन आंसर करांगे। ठीक है, अज तुहानूं तां नहीं करवा रही क्योंकि अज लई तुहाडे लई सिर्फ फिगर ऑफ स्पीच समझना बहुत ज़्यादा इंपॉर्टेंट आ। सो दैट्स वाई नो वट यू हैव टू डू, जस्ट राइट डाउन दिस फिगर ऑफ स्पीच अलॉन्ग विद देयर एग्जाम्पल्स ऑन योर फेयर नोटबुक्स, एंड इफ यू स्टिल हैव एनी कन्फ्यूजन और डाउट दैन यू कैन आस्क मी एट एनी टाइम। ऑल राइट बेटा, गॉड ब्लेस यू।